ਓਕੇ ਸੋ ਪਹਿਲਾ ਤੁਹਾਡਾ ਪੂਰਾ ਨਾਮ ਦੱਸ ਦਿਓ। ਪਹਿਲਾਂ ਨਰਿੰਜਨ ਕੌਰ ਸਪੈਲਿੰਗ ਸਾਡਾ ਸਹੋਤੇ। ਓਕੇ ਹਾਂਜੀ। ਸਹੋਤੇ ਹੈ ਨਾ। ਫਿਰ ਅਸੀਂ ਸੀਗੇ 4 ਭੈਣ ਭਾਈ। ਹਾਂਜੀ 2 ਮੇਰੇ ਬ੍ਰਦਰ ਭਰਾ, 2 ਅਸੀਂ ਭੈਣਾਂ ਸੀ। ਓਕੇ ਇੱਕ ਭਰਾ ਸੱਤ ਬੜਾ ਤਾ, ਅਸੀਂ 2 ਗੱਬੇ ਦੀਆਂ, ਇੱਕ ਫਿਰ ਸੱਤ ਛੋਟਾ ਤਾ। ਓਕੇ ਤੇ ਉਹਨਾਂ ਦੇ ਨਾਮ ਕੀ ਆ? ਉਹਨਾਂ ਬੜੇ ਦੇ ਨਾਂ ਗੁਰਦੇਵ, ਓਕੇ ਛੋਟੇ ਦੇ ਨਾਂ ਗੁਰਮੇਲ, ਓਕੇ ਭੈਣ ਦੇ ਨਾਂ ਸਰਨ, ਓਕੇ ਮੇਰੇ ਨਾਂ ਨਰਿੰਜਨ ਕੌਰ। ਓਕੇ ਜਿਹੜੀ ਸਾਡੀ ਮਾਈ ਤੀ ਉਹਦੇ ਨਾਂ ਬੰਤੀ, ਓਕੇ। ਸਾਡੇ ਡੈਡੀ ਨਾਂ ਇੰਦਰ ਸਿੰਘ। ਤੁਹਾਡਾ ਜਨਮ ਕਿੱਥੇ ਤੇ ਕਿਹੜੀ ਤਰੀਕ ਨੂੰ ਹੋਇਆ ਸੀ? ਉਹ ਤਾਂ ਹੁਣ ਹੀ ਤਾਂ ਨਹੀਂ ਮੈਨੂੰ ਪਤਾ ਨਹੀਂ। ਓਕੇ ਇਹਨਾਂ ਤਾਂ ਹੁਣ ਕੇਰ ਕਾਟ ਪੜਦਾ ਤਾਂ ਪਤਾ ਲੱਗ ਜਾਊਗਾ ਤੈਨੂੰ। ਤੇ ਤੁਸੀਂ ਤੁਹਾਡਾ ਪਿੰਡ ਪਿੰਡ ਸਾਡਾ ਖੁਰਦਾ। ਤੁਹਾਡਾ ਜਨਮ ਉੱਥੇ ਹੋਇਆ ਸੀ? ਸਾਡਾ ਹਾਂ ਖੁਰਦੀ ਹੋਇਆ ਮੇਰੇ ਓਕੇ ਘਰ। ਕੋਈ ਥੀ ਕਿ ਮੈਂ 14 ਕੁ ਸਾਲਾਂ ਦੀ ਮੈਂ ਮੰਗ ਵਿਆਹਤੀ ਸੀ। 14-15 ਸਾਲ ਦਾ ਸਾਲਾਂ ਛੋਟੀ ਜਿਹੀ ਮੈਂ ਮੰਗ ਵਿਆਹਤਾ ਤਾ। ਸਾਡੇ ਪਹਿਲਾਂ ਮੇਰਾ ਭਰਾ ਵਿਆਹਿਆ, ਓਕੇ ਫਿਰ ਮੇਰੀ ਭੈਣ ਵਿਆਹੀ, ਫਿਰ ਤੀਜਾ ਵਿਆਹ ਮੇਰਾ ਕੀਤਾ, ਓਕੇ ਚੌਥਾ ਫਿਰ ਮੇਰਾ ਜਿਹੜਾ ਛੋਟਾ ਭਰਾ ਤਾਂ ਉਹਦਾ ਕੀਤਾ। ਓਕੇ ਤੇ ਭਰਾ ਤਾਂ ਮੇਰਾ ਪਹਿਲਾਂ ਹੀ ਜਾਣੀ ਵਿਆਹ ਦੇ ਬਾਅਦ ਛੇਤੀ ਮੁੱਕ ਗਿਆ ਤਾਂ ਬੜਾ। ਤੇ ਭੈਣ ਦੇ ਮੇਰੀ ਦੇ ਸੀਗੀਆਂ 2 ਗੁੱਡੀਆਂ ਸੀਗੀਆਂ ਉਹਦੇ। ਜਿਹੜਾ ਛੋਟਾ ਭਰਾ ਸੀਗਾ ਉਹਦੇ ਵੀ ਪਹਿਲਾਂ ਕਾਕਾ ਹੋਇਆ ਤਾਂ ਪਹਿਲਾਂ ਮੁੱਕ ਗਿਆ ਤੇ ਫਿਰ ਕੁੜੀਆਂ 2 ਹੋ ਗਈਆਂ। ਏਦਾਂ ਫਿਰ ਮੇਰੇ 2 ਕਾਕੇ ਤੇ 2 ਕੁੜੀਆਂ ਏਦਾਂ। ਹਾਂਜੀ ਤੇ ਫਿਰ ਇੰਡੀਆ ਦੇ ਵਿੱਚ ਤੁਹਾਡਾ ਐਜੂਕੇਸ਼ਨ ਕੀ ਸੀ? ਖੇਤੀ ਕਰਦੇ ਨੇ, ਹਾਲ ਦੀ ਖੇਤੀ ਮੇਰੇ ਬਾਪੂ ਕਰਦਾ ਸੀ। ਬਾਪੂ ਕਹਿੰਦੇ ਹੁੰਦੇ ਪਿੱਛੇ, ਹੁਣ ਤਾਂ ਡੈਡੀ ਕਹਿੰਦੇ, ਕੁਛ ਕਹਿੰਦੇ ਪਾਪਾ ਕਹਿੰਦੇ ਸੀ, ਅਸੀਂ ਬਾਪੂ ਕਹਿੰਦੇ ਹੁੰਦੇ ਤੇ ਆਪਣੇ ਡੈਡੀ ਜਿਹੜੀ ਸੀਗੇ। ਫਿਰ ਅਸੀਂ ਜਦ ਫਿਰ ਸਾਨੂੰ ਮੰਗ ਵਿਆਹ ਦਿੱਤਾ, ਫਿਰ ਮੇਰੇ ਬਾਪੂ ਤਾਂ ਥੋੜਾ ਕੁ ਚਿਰ ਬਾਅਦ ਛੇਤੀ ਪੇ ਮੁੱਕ ਗਏ ਸੀ ਉਹ। ਤੇ ਭਰਾ ਮੇਰਾ ਫਿਰ ਬੜੇ ਤਾਂ ਛੋਟਾ ਭਰਾ ਵੀ ਫਿਰ ਮੇਰੇ ਮੁੱਕ ਗਿਆ, ਭੈਣ ਮੇਰੀ ਨੂੰ ਹੋ ਗਏ 5-6 ਸਾਲ ਮੁੱਕੀ। ਹੁਣ ਉਹਨਾਂ ਚੋਂ ਮੈਂ ਕੱਲੀ। ਤੇ ਇਹ ਹੈਗੇ ਐ ਦੇ ਲੈ ਪਹਿਲਾਂ ਹੋਇਆ ਸੀ ਸਾਡੇ ਇਹ 2 ਕੁੜੀਆਂ ਪਹਿਲੀਆਂ ਆਏ। ਪਹਿਲਾਂ ਹੋਈ ਰੇਵਲ ਕੌਰ, ਫਿਰ ਹੋਈ ਕੇਵਲ ਕੌਰ, ਫਿਰ ਬਲਵੀਰ ਸਿੰਘ, ਫਿਰ ਗੁਰਮੀਤ ਸਿੰਘ। ਤੇ ਤੁਹਾਡਾ ਵਿਆਹ ਇੰਡੀਆ ਦੇ ਵਿੱਚ? ਇੰਡੀਆ। ਓਕੇ ਤੇ ਤੁਹਾਡਾ ਹਸਬੈਂਡ ਦਾ ਨਾਮ ਕੀ ਆ? ਉਹ ਨਾਂ ਗੁਰਦਾਸ ਸਿੰਘ ਦਾ। ਓਕੇ ਉਹ ਨਾਂ ਗੁਰਦਾਸ ਸਿੰਘ ਸੀਗਾ। ਇੰਡੀਆ ਮੇਰਾ ਵਿਆਹ ਹੋਇਆ, ਪਹਿਲਾਂ ਮੈਨੂੰ ਮੰਗਿਆ। ਤੇ ਉਹ ਕੀ ਕਰਦਾ ਸੀ? ਉਹ ਵੀ ਖੇਤੀ, ਉਹ ਵਿਚੋਲੇ ਹੁੰਦੇ ਵਿੱਚ ਵਿਚਾਲੇ। ਕੌਣ ਸੀ? ਉਹ ਜਾਣੀ ਵਿਚੋਲਾ ਸੀਗਾ ਸਾਡੇ ਰਿਸ਼ਤੇਦਾਰੇ ਦਾ, ਗਾਹਾਂ ਤੇ ਗਾਹਾਂ ਚਾਚੇ ਦਾ ਜਵਾਈ ਤਾਂ ਮੇਰੇ ਤਾਏ ਚਾਚੇ ਦਾ ਜਵਾਈ। ਉਹ ਗਾਹਾਂ ਜਿੱਦਾਂ ਜਾਣਦੇ ਹੁੰਦੇ ਇੱਕ ਦੂਜੇ ਨੂੰ। ਫਿਰ ਜਿੱਦਾਂ ਫਿਰ ਹੁਣ ਤਾਂ ਨਿਆਣੇ ਆਪੇ ਪੇਕਾ ਦੇ ਅੱਗੇ ਤਾਂ ਵਿਚੋਲੇ ਰੱਖਦੇ ਦੇ ਵਿੱਚ। ਵਿਚੋਲੇ ਨੇ ਕੁੜੀ ਆਏ ਨੂੰ ਮੁੰਡਾ ਦੱਸਣਾ, ਮੁੰਡੇ ਆਏ ਨੂੰ ਕੁੜੀ ਦੱਸਣੀ। ਫੇਰ ਕਰਦੇ ਹੁੰਦੇ ਤੇ ਰਿਸ਼ਤਾ ਏਦਾਂ ਪਤਾ। ਫੇਰ ਦੇਖ ਲੈ, ਫੇਰ ਵਿਆਹ ਦੇ ਬਾਅਦ ਫੇਰ ਅਸੀਂ ਗੜੀ ਰਹਿੰਦੀ ਸੀ ਮੈਂ। ਜੇ ਕਿਤੇ ਲੋੜ ਹੁਣ ਤਾਂ ਆ ਜਾਣ, ਮਿਲ ਮੁਲ ਕੇ ਪਿਛਲ ਜਾਣਾ। ਤੇ ਜਿਆਦੇ ਫੇਰ ਮੈਂ ਗੜੀ ਰਹੀ। ਉਹ ਮੇਰਾ 10 ਸਾਲ ਬੜਾ ਸੀਗਾ। ਹਾਂ ਇੰਨਾ ਬੜਾ ਸੀਗਾ। ਉਹ ਅਟੈਕ ਹੋ ਗਿਆ ਫਿਰ। ਇਹਦਾ ਔਖੀ ਹੋਈ ਨਾ, ਦੇਖੇ ਇੱਕ ਤਾਂ ਹੀ ਛੋਟੇ ਸੀਗੇ, ਫਿਰ ਕੁੜੀਆਂ ਥੋੜੀਆਂ ਬੜੀਆਂ ਤੀਆਂ। ਤੁਹਾਡਾ ਏਜ ਕੀ ਸੀ ਜਦੋਂ ਉਹ? ਮੈਂ ਹੋਊਂਗੀ 40 ਸਾਲਾਂ ਦੀ ਹੋਊਂਗੀ। ਤੇ ਅਸੀਂ ਸਾਰਾ ਖੇਤਾਂ ਦਾ ਕੰਮ ਕਰਨਾ ਮੈਂ, ਨਾਲੇ ਇਹਨਾਂ ਰੱਖਣਾ, ਫਿਰ ਇਹਨਾਂ ਤੇ ਕੰਮ ਕਰਾ ਕੇ ਇਹਨਾਂ ਸਕੂਲ ਨੂੰ ਤੋਰਨਾ। ਤੇ 4 ਸਾਡੇ ਮੱਝਾਂ ਹੁੰਦੀਆਂ ਤੀਆਂ ਤੇ ਬਹੁਤ ਮੈਂ ਹਾਰਡ ਕੰਮ ਪਤਾ ਮੈਂ ਬਹੁਤ ਕੀਤਾ। ਜਾਣੀ ਮੈਂ ਕਿਸੇ ਤੇ ਉਹ ਹੀ ਨਹੀਂ ਕਹਾਈ ਹੈਗੀ। ਆਪਣੀ ਇੱਜ਼ਤ ਨਾਲ ਇਹਨਾਂ ਨੂੰ ਪਾਲਿਆ ਤੇ ਇਹਨਾਂ ਨੂੰ ਵੀ ਕਿਹਾ ਵੀ ਜਿਹੜੀ ਚੀਜ਼ ਘਰ ਹੋਊਗੀ ਉਹ ਖਾਣੀ ਤੁਸੀਂ, ਕਿਸੇ ਤੇ ਲੱਗ ਕੇ ਨਹੀਂ ਖਾਣੀ। ਫਿਰ ਤਾਂ ਜਾਣੀ ਫਿਰ ਜਦ ਰੇਵਲੋ ਦਾ ਫਿਰ ਵਿਆਹ ਹੋ ਗਿਆ, ਫਿਰ ਸਾਲ ਕੁ ਵਕਤ ਹੋਈ ਇੱਧਰ ਆ ਗਏ। ਓਕੇ ਕਿਉਂਕਿ ਤੇ ਤੁਸੀਂ ਕੈਨੇਡਾ ਨੂੰ ਕਿਹੜੇ ਸਾਲ ਆਏ ਸੀ? 1990। ਤੇ ਤੁਹਾਨੂੰ ਕਦੇ ਕੋਈ ਜਿਵੇਂ ਡਿਸਕ੍ਰਿਮੀਨੇਸ਼ਨ ਇਦਾਂ ਕੁਝ ਹੋਇਆ? ਮੇਰੇ ਨਾਲ ਨਹੀਂ ਕੁਝ ਨਹੀਂ ਹੋਇਆ, ਮੈਂ ਬਹੁਤ ਠੀਕ ਰਹੀ ਹਾਂ। ਤੇ ਇਹ ਮੇਰੇ ਬੱਚੇ ਵੀ ਠੀਕ ਰਹੇ, ਕੁੜੀਆਂ ਵੀ ਤਾਂ ਮੁੰਡੇ ਵੀ। ਇਹਨਾਂ ਕਿਸੇ ਨੇ ਨਾ ਹੀ ਲੜੇ ਕਿਸੇ ਨਾਲ, ਨਾ ਹੀ ਇਹਨਾਂ ਨਾਲ ਕੋਈ ਲੜਿਆ। ਜਾਣੀ ਪਿਆਰ ਨਾਲ ਰਹੇ, ਪਿਆਰ ਨਾਲ ਰਹੇ। ਤੇ ਫਿਰ ਦੇਖ ਲਿਆ ਅਸੀਂ ਇੱਧਰ ਆ ਗਏ। ਜਦ ਮੈਂ ਇੱਧਰ ਆਈ ਜਦ ਮੈਂ ਬਿਮਾਰ ਬਹੁਤ ਸੀ। ਉਹ ਜਦ ਪਹਿਲਾਂ ਇੱਧਰ ਨੂੰ ਆਏ ਨਾ ਅਸੀਂ, ਉਹ ਲੋਕ ਬੱਸਾਂ ਨੂੰ ਅੱਗਾਂ ਲਾਈ ਜਾਂਦੇ ਤੇ ਜਦ ਏਦਾਂ ਮਾਰੀ ਜਾਂਦੇ ਤੇ ਕੱਟ ਕੇ ਬੱਸਾਂ 'ਚ ਅੱਗ ਲਾਈ ਜਾਂਦੇ ਤੇ। ਫਿਰ ਅਸੀਂ ਦਿੱਲੀ ਰਹੇ ਰਾਤ। ਦਿੱਲੀ ਤੇ ਅਸੀਂ ਜਾਣੀ ਮੈਨੂੰ
ਉਲਟੀਆਂ ਮਰੋੜ ਜਿਹਾ ਲੱਗ ਗਿਆ ਬਹੁਤ ਜ਼ਿਆਦਾ। ਉਹ ਦਿੱਲੀ ਦੇ ਵਿੱਚ ਕੈਨੇਡਾ ਆਉਣ ਤੋਂ ਪਹਿਲਾਂ। ਓਕੇ, ਠੀਕ ਹੋਈ। ਇੱਥੇ ਆ ਕੇ ਵੀ ਪਹਿਲਾਂ ਰਹੀ ਮੈਂ, ਖਾਂਦੀ ਨਾ ਸੀ ਮੈਂ ਕੁਛ, ਮੇਰੇ ਲੰਘਦਾ ਹੀ ਨਾ ਸੀ ਕੁਛ, ਮੈਨੂੰ ਭੁੱਖ ਨਾ ਲੱਗੇ। ਦਿੱਲੀ ਦੇ ਵਿੱਚ। ਹਾਂ। ਫਿਰ ਇੱਧਰ ਆਏ, ਇੱਧਰ ਆ ਕੇ ਫਿਰ ਰੀਤ ਦੋਏ ਭਰਾ ਮਿਲ ਚ ਕੰਮ ਕਰਨ ਲੱਗ ਪਏ। ਹਾਂਜੀ। ਮੈਂ ਫਾਰਮਾਂ ਚ ਕੀਤਾ। ਇੱਥੇ ਆ ਕੇ ਵੀ ਬਹੁਤ ਹਾਰਡ ਕੰਮ ਕੀਤਾ। ਬਾਜੀ ਵੇਲੇ ਰਾਤ ਨੂੰ। ਤੇ ਤੁਸੀਂ ਕਿੱਥੇ ਰਹਿੰਦੇ ਸੀ ਇੱਥੇ ਆ? ਇੱਥੇ ਅਸੀਂ ਬੇਸਮੈਂਟ ਚ, ਸਾਨੂੰ ਇੱਕ ਬੇਸਮੈਂਟ ਇੱਕ ਰੂਮ ਦੀ ਅਸੀਂ ਲਈ ਪੁੱਤ। ਇੱਕ ਰੂਮ ਦੀ ਬੇਸਮੈਂਟ ਅਸੀਂ ਰਹੇ ਆ 2-2.5 ਸਾਲ। ਫਿਰ ਅਸੀਂ ਆਪਣਾ ਘਰ ਬਾਏ ਤੇ ਅਸੀਂ ਉਹ ਜਿਹਨਾਂ ਦੇ ਨਾਲ ਜਿਹਨਾਂ ਦੀ ਬੇਸਮੈਂਟ ਤੇ ਇੱਕ ਰੂਮ ਦੀ ਬੁੜਾ ਬੁੜੀ ਤੇ ਉਹ ਚੰਗੇ ਬਹੁਤ ਸੀਗੇ। ਉਹਨੇ ਮੈਨੂੰ ਗੁਰਦੁਆਰੇ ਲੈ ਨੂੰ, ਸ਼ਾਮ ਨੂੰ ਗੁਰਦੁਆਰੇ ਜਾਂਦੇ ਤੇ ਆਪਣੇ ਲੋਕ ਆਪਣੇ ਸੀਗੇ। ਉਹਨੇ ਗੁਰਦੁਆਰੇ ਜਾਂਦੇ ਤੇ ਰੋਜ਼ ਰੋਜ਼ਾਨਾ ਜਾਂਦੇ ਤੇ ਕਿ ਪਹਿਲਾਂ ਮੈਂ ਕੰਮ ਨਾ ਕਰ, ਮੈਂ ਬਿਮਾਰ ਜਿਹੜੀ, ਫਿਰ ਮੈਨੂੰ ਗੁਰਦੁਆਰੇ ਲੈ ਜਾਂਦੇ ਤੇ ਫਿਰ ਮੈਂ ਇਹਨਾਂ ਦਾਦਿਆਂ ਨੂੰ ਦਾਲ ਰੋਟੀ ਬਣਾ ਲੈਣੀ, ਖਾ ਲੈਣੀ, ਸੌਂ ਜਾਣਾ, ਇਹਨੂੰ ਤੜਕੇ ਤੇ ਫਿਰ ਜਾਣਾ ਸਵੇਰ ਨੂੰ ਕੰਮ ਤੇ, ਫਿਰ ਇਹਨਾਂ ਲੰਚ ਬਣਾਉਣਾ। ਫਿਰ ਸਾਡੇ ਪਿੰਡ ਦੇ ਸੀਗੇ ਮੇਰੇ ਪੇਕਿਆਂ ਦੇ ਉਧਰ ਇੰਡੀਆ ਤੇ, ਉਹ ਫਾਰਮਾਂ ਚ ਕੰਮ ਕਰਦੇ ਨੇ, ਉਹ ਮੈਂ ਨਾਲ ਲਿਜਾਣ ਲੱਗ ਪਏ ਕੰਮ ਕਰ ਦੂੰ ਕੈਨੇਡਾ। ਹਾਂ। ਫਿਰ ਮੈਂ ਬੇਰੀ ਵੀ ਤੋੜੀ, ਬੇਰੀ ਬੰਨੀ ਵੀ ਏਦਾਂ ਢਿੱਡ ਨਾਲ ਰੱਸੀ ਬੰਨ ਕੇ ਏਦਾਂ ਦਾ ਏਦਾਂ ਨੀ ਬੇਰੀਆਂ ਕਰ ਕਰਕੇ ਏਦਾਂ ਪਰ ਗੱਠਾ ਦਿੱਤੀਆਂ। ਪਹਿਲਾਂ ਬੇਰੀਆਂ ਤੋੜੀਆਂ, ਫਿਰ ਦੋਏ ਸਪਰੋਟ ਹੁੰਦੇ ਉਹ ਸਪਰਾਊਟ। ਐਨੇ ਸ਼ੂ ਪਾਣੀ ਪੈ ਰਹੀ ਲੈਣੀਆਂ ਕੱਪੜੇ ਜਿਹੜੇ ਉੱਪਰੇ ਪਾਣੀ ਮੀਂਹ ਪਈ ਜਾਣਾ। ਬੰਦੇ ਇਸ ਵੇਲੇ ਚੱਕਦੇ ਨਾ, ਹਨੇਰਾ ਕਰ ਦੇਣਾ, 9-10 ਵੱਜ ਜਾਣੇ, ਸਵੇਰ ਸਾਜਰੇ 6 ਵਜੇ ਫੇਰ ਚੱਕਣੇ ਸ਼ੁਰੂ ਕਰ ਦੇਣੇ। ਬਾਜੀ ਵੇਲੇ ਮਾਰਾ ਇਹ ਸਾਡੇ ਇਹਨਾਂ ਨੂੰ 12 ਵਜੇ ਮਿਲ ਚੋਂ ਛੁੱਟੀ ਹੁੰਦੀ, 12:30 ਘਰੀ ਆ ਜਾਂਦੇ ਤੇ ਮੈਂ 11 ਵਜੇ ਘਰੀ ਆਣਾ ਰਾਤ ਦੀ। ਇਹ ਨੀ ਮਿਲ ਚੋਂ ਫੋਨ ਕਰੀ ਜਾਣਾ ਗੁਰਮੀਤ ਨੇ ਵੀ ਬੀਬੀ ਨਹੀਂ ਆਈ ਹਜੇ ਕੰਮ ਤੇ, ਇਹ ਸਾਡਾ ਜਾਣੇ ਦਾ ਟਾਈਮ ਬੀਬੀ ਆਈ ਸਾਨੂੰ ਰੋਟੀ ਕੌਣ ਦਊਗਾ। ਹੁਣ ਤਾਂ ਬਾਹਰੋਂ ਲੈ ਕੇ ਖਾ ਜਾਂਦੀ ਹੈ, ਬਾਹਰੋਂ ਵੀ ਕੋਈ ਕੁਛ ਲੈਂਦਾ। ਕਹਿਣਾ ਅਸੀਂ ਪੈਸੇ ਜੋੜ ਲਏ, ਘਰ ਲੈਣਾ ਹੈ। ਘਰ ਲੈ ਕੇ ਫਿਰ ਅਸੀਂ ਉਸ ਘਰ ਚ ਰਹੇ। ਮੈਂ ਦੇ ਲੈ ਰਾਤ ਨੂੰ 11-12 ਵਜੇ ਆਣਾ ਕੰਮ ਤੋਂ, ਫਿਰ ਆ ਕੇ ਉਸ ਵੇਲੇ ਮੈਂ ਆ ਕੇ ਦਾਲ ਧਰਨੀ, ਚੁੱਲ੍ਹੇ 'ਤੇ ਦਾਲ ਰੱਖ ਜਿਹੜੀ ਮੈਂ ਬਾਅਦ 12 ਵਜੇ ਰਾਤ 4 ਵਜੇ ਫਿਰ ਉੱਠਣਾ, ਫਿਰ ਇਹ ਲੰਚ ਬਣਾ ਕੇ ਰੱਖ ਕੇ ਜਾਣਾ, ਰੋਟੀਆਂ ਵੀ ਆਪਾਂ ਇਹਨਾਂ ਨੇ ਬਣਾ ਕੇ ਲੰਚ ਰੱਖ ਕੇ ਜਾਣਾ, ਆਪ ਡੋਰ ਦੇ ਮੂਹਰੇ ਜਾ ਕੇ ਬਹਿ ਜਾਣਾ ਠੇਕੇਦਾਰ ਨਾਲ, ਮੈਂ ਉਹਨਾਂ ਚੱਲ ਜਾਣਾ ਕੰਮ ਤੇ। ਇੰਨਾ ਮੈਂ ਹਾਰਡ ਕੰਮ ਕੀਤਾ ਇੱਥੇ ਆ ਕੇ, ਬਹੁਤ ਹਾਰਡ ਕੀਤਾ। ਇੱਕ ਜਦ ਸਾਡੀ ਫਰਿੱਜ ਪੁਰਾਣੀ ਦੀ, ਜਿਹੜਾ ਪਹਿਲਾਂ ਘਰ ਲਿਆ ਉਹਦਾ ਫਰਿੱਜ ਪੁਰਾਣੀ ਸੀ, ਉਹ ਤੀਏ ਦਿਨ 4 ਚੀਜ਼ ਖਰਾਬ ਹੋ ਜਾਂਦੀ ਸੀ। ਫਿਰ ਮੈਨੂੰ ਰੋਜ਼ ਦਾਲ ਧਰਨੀ ਪੈਣੀ ਆ ਕੇ ਬਾਜੀ। ਪਰ ਜਦੋਂ ਤੁਸੀਂ ਕੈਨੇਡਾ ਨੂੰ ਪਹਿਲੀ ਵਾਰ ਆਏ ਸੀ, ਤੁਸੀਂ ਕੈਨੇਡਾ ਦੇ ਬਾਰੇ ਕੀ ਸੋਚਦੇ ਸੀ? ਜਿਵੇਂ ਤੁਹਾਨੂੰ ਚੰਗਾ ਲੱਗਦਾ ਸੀ? ਸਾਨੂੰ ਚੰਗਾ ਹੀ ਲੱਗਿਆ ਉਹਦਾ। ਓਕੇ, ਪਹਿਲੀ ਵਾਰ ਸਾਨੂੰ ਚੰਗਾ ਹੀ, ਰੇਵਲੋ ਜੇ ਇੱਥੇ ਸੀ। ਹਾਂਜੀ, ਏਦਾਂ ਚੰਗਾ ਲੱਗਿਆ ਮਤਲਬ ਕੈਨੇਡਾ ਸਾਨੂੰ ਚੰਗਾ ਰਿਹਾ ਪਤਾ ਪਹਿਲਾਂ ਤੇ ਕਿ ਅਸੀਂ ਏਦਾਂ ਤੇ ਅਸੀਂ ਤਾਂ ਇੱਕ ਉਹਦਾ ਦੁਖੀ ਸੁਖੀ ਜਾਏ ਸੀਗੇ। ਇੱਕ ਫਿਰ ਮੁੰਡੇ ਮੇਰੇ ਨਾਲ ਤੇ ਤੇ ਕੁੜੀ ਜਿਹੜੀ ਕੇਵਲ ਉਹਦੀ ਵਿਆਹੀ ਤੇ ਆਪਣੇ ਘਰ ਦੀ ਉੱਧਰ ਏਦਾਂ ਰਹੀ ਪਤਾ ਮੈਂ। ਤੇ ਤੁਸੀਂ ਕਦੇ ਇੰਡੀਆ ਨੂੰ ਵਾਪਸ ਵੀ ਗਏ ਹੋ? ਇੰਡੀਆ ਮੈਂ 3-4 ਵਾਰ ਜਾਏ ਜਾਂਦੀ। ਹਾਂਜੀ, 3-4 ਵਾਰ ਮੈਂ ਜਾਈ। ਤੁਸੀਂ ਪਹਿਲੀ ਵਾਰ ਕਿਹੜੇ ਸਾਲ ਗਏ ਸੀ, ਤੁਹਾਨੂੰ ਯਾਦ ਆ? ਏਦਾਂ ਨਹੀਂ, ਮੈਂ ਜਿਆਦਾ ਪਹਿਲੀ ਵਾਰ ਬਲਵੀਰ ਦਾ ਵਿਆਹ ਕਰਨ ਗਈ ਸੀ। ਓਕੇ। ਇੰਡੀਆ ਦੇ ਵਿੱਚ ਕੀ ਕੁਛ ਬਦਲ ਗਿਆ ਅੱਗੇ ਨਾਲੋਂ? ਅੱਗੇ ਨਾ ਬਹੁਤ ਕੁਝ ਬਦਲ ਗਿਆ। ਅੱਗੇ ਤਾਂ ਜੇ ਕੋਈ ਬੰਦਾ ਬਾਹਰ ਹੁੰਦਾ ਤਾਂ ਹੁਣ ਤਾਂ ਲੋਕਾਂ ਦੇ ਪਿੰਡਾਂ ਦੇ ਪਿੰਡ ਬਾਹਰ ਆ ਗਏ, ਲੋਕਾਂ ਦੇ ਪਰਿਵਾਰ ਬਹੁਤ ਆ ਗਏ ਨਾ, ਫੈਮਲੀਆਂ। ਅੱਗੇ ਜੇ ਕੋਈ ਇਧਰੋਂ ਜਾਂਦਾ ਤਾਂ ਬਹੁਤ ਕਦਰ ਕਰਦੇ ਤੇ ਬਹੁਤ ਪਿਆਰ ਕਰਦੇ ਤੇ ਹਰੇਕ ਨੇ ਜਾਣੀ ਬਹੁਤ ਮਿਲਣਾ ਬੜੇ ਪਿਆਰ ਨਾਲ। ਹੁਣ ਤਾਂ ਕੋਈ ਤੁਸੀਂ ਉੱਥੇ ਰਹਿੰਦੇ ਸੀ। ਹਾਂ ਪਰ ਹੁਣ ਨਹੀਂ ਹੈਗਾ। ਹੁਣ ਤਾਂ ਜੇ ਤੂੰ ਜਾਣੀ ਹੈ ਨਾ, ਤੇਰੇ ਕੋਲ ਚਾਹਦੇ ਵੀ ਸਾਨੂੰ ਕਿਆ ਦੇਊਗੀ। ਸਾਨੂੰ ਕੱਪੜੇ ਵੀ ਜੋ ਸਾਨੂੰ ਪੈਸੇ ਪੈਰਾਂ ਦੀ ਛੂਹ ਵੀ ਦੇ ਜਾ। ਹੁਣ ਪਿਆਰ ਨਹੀਂ ਹੈਗਾ ਉੱਥੇ, ਏਦਾਂ ਨਹੀਂ ਹੈ। ਤੇ ਕੈਨੇਡਾ ਦੇ ਵਿੱਚ ਕੀ ਕੁਛ ਬਦਲ ਗਿਆ? ਕੈਨੇਡਾ 'ਚ ਵੀ ਅੱਗੇ ਨਾ ਬਦਲਿਆ ਵਾ। ਅੱਗੇ ਤਾਂ ਜਿਹੜੇ ਫਾਰਮ ਵਾਲੇ ਹੁੰਦੇ ਤੇ ਨਾ, ਜਿਹੜਾ ਬੰਦਾ ਇੰਡੀਆ ਤੇ ਆਉਂਦਾ ਤਾਂ ਜਿਹੜੀ ਇੱਕ ਦੂਜੇ ਜਾਂ ਫੋਨ ਕਰ ਰਹੇ ਸਾਡੇ ਕੰਮ ਕਰੀ, ਸਾਡੇ ਕੰਮ ਕਰੀ, ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਵੇ ਸਾਤੋਂ ਲੈ ਲਈ। ਹੁਣ ਤਾਂ ਬੰਦੇ ਦਾ ਕਦਰ ਹੈ ਨਹੀਂ, ਬਹੁਤ ਪਿਆਰ ਸੀ, ਬਹੁਤ ਜ਼ਿਆਦਾ ਪਿਆਰ ਸੀਗਾ। ਹੁਣ ਤਾਂ ਕੰਮ ਮਸ਼ੀਨਰੀ ਤੇ ਲੈਣ ਲੱਗ ਪਏ ਨਾ, ਮੈਂ ਬੇਰੀ ਵੀ ਮਸ਼ੀਨਰੀ ਚੜਾਦੇ ਆ, ਅੱਗੇ ਬੰਦੇ ਕੰਮ ਕਰਦੇ ਨੇ ਜ਼ਿਆਦਾ। ਤੇ ਜੇ ਤੁਸੀਂ ਇੱਕ ਮੈਸੇਜ ਦੇ ਸਕਦੇ ਹੋ ਨਵੀਂ ਜਨਰੇਸ਼ਨ ਨੂੰ, ਤੁਸੀਂ ਕੀ ਦੱਸਣਾ ਚਾਹੁੰਦੇ ਹੋ? ਬਸ ਠੀਕ ਠਾਕ। ਹਾਂਜੀ, ਮੈਂ ਵੀ ਠੀਕ ਹਾਂ ਆਪਣੇ ਘਰੇ, ਬਸ ਮੈਨੂੰ ਮਿਲਦੇ ਮੈਂ ਖੁਸ਼ ਹਾਂ ਬਸ।
ਮੈਨੂੰ ਪਿਆਰ ਚਾਹੀਦਾ, ਮੈਨੂੰ ਕੁਝ ਨਹੀਂ ਚਾਹੀਦਾ। ਵੈਸੇ ਜੇ ਬਸ ਮੈਂ ਇਹੋ ਚਾਹਨੀ ਹਾਂ ਵੀ ਤੁਸੀਂ ਆਪਣੇ ਘਰੀ ਪੜ੍ਹੋ ਲਿਖੋ ਠੀਕ ਰਹੋ। ਓਕੇ, ਅੱਜ ਕੱਲ ਤੁਸੀਂ ਕੀ ਕਰਦੇ ਹੋ? ਅੱਜ ਕੱਲ ਮੇਰੇ ਹੁਣ ਗੋਡੇ ਦੁਖਣ ਲੱਗ, ਹੁਣ ਮੇਰੇ ਤੋਂ ਹੁੰਦਾ ਨਹੀਂ ਕੁਝ ਵੀ। ਹੁਣ ਮੈਂ ਬੈਠੀ ਹਾਂ, ਅੱਗੇ ਤਾਂ ਮੈਂ ਬਹੁਤ ਤੁਰਦੀ ਸੀ ਨਾ, ਅੱਗੇ ਉਮਰ ਤਾਂ ਮੇਰੀ ਕਾਫੀ ਹੋ ਗਈ ਹੁਣ 80 ਸਾਲਾਂ ਦੇ, ਮੇਰੀ 3-4 ਸਾਲ ਉੱਪਰ ਆ ਉਮਰ। ਦੇਖ ਲੈ ਮੇਰੀ ਸਿਹਤ ਕਿੰਨੀ ਸੋਹਣੀ ਹੈ ਨਾ। ਜੇ ਮੇਰਾ ਗੋਡਾ ਨਾ ਦੁਖੇ ਨਾ, ਮੈਂ ਹਜੇ ਵੀ ਕੰਮ ਕਿੰਨਾ ਕਰ ਸਕਦੀ ਹਾਂ। ਤੁਸੀਂ ਮੈਨੂੰ ਹੋਰ ਕੁਝ ਦੱਸਣਾ ਚਾਹੁੰਦੇ ਹੋ? ਹੋਰ ਕੋਈ ਖਾਸ ਸਟੋਰੀ? ਹੋਰ ਬਸ ਸਟੋਰੀ ਫਤਿਹ ਹੀ ਹੈ। ਬਸ ਤੁਸੀਂ ਆਪਣੇ ਮੰਮੀ ਡੈਡੀ ਨੂੰ ਖੁਸ਼ ਰੱਖਿਓ, ਹੈ ਨਾ। ਇਹਦੇ ਤੁਹਾਡੀ ਖਾਤਰ ਕਿੰਨਾ ਕੁਛ ਕਰਦੇ ਆ, ਤੁਸੀਂ ਵੀ ਖੁਸ਼ ਰਹੋ, ਇਹ ਵੀ ਖੁਸ਼ ਰਹਿਣ। ਥੈਂਕ ਯੂ ਸੋ ਮਚ। ਬਿਲਕੁਲ।